लेकिन उन्हें जी भाजी कल काम पाता उन्हें कट लिया। कर लिया कुड़ी। अस्सलाम वालेकुम दोस्तों, दिस इज मी मुनीब खान एंड वेलकम टू माय यूट्यूब चैनल। तो वीडियो बनाई थी मैंने बहुत मज़े की, उमर सईद पे एक छोटा सा प्रैंक किया था, बड़े मज़े की वीडियो है, बहुत इंजॉय करेंगे आप। और मिलते हैं वीडियो के बाद। अस्सलाम वालेकुम। ठीक ठाक है, तबीयत ठीक। ताजी आके फ्री वाला पा रही। टाइम देखो उमर भाई, यकीन मतलब टेस्ट उस टेस्ट पड़ी होनी है यार के। सर्दी च बाहर निकलन ते तुहाडे कोल आ गए पैसे, तुसी करन दे ते यशियां होर गल करो। मैं उमर भाई को फोन किया, यार भाई यार थोड़े से टाइम है तो आ जाओ यार, थोड़ा यार यार इस टाइम की यार ठंड से निकलन दिल नहीं कर रहा, बाहर रजाई च बैठे हैं। पता नहीं साढ़े स्थान नु ठंड लगदी बहुत आ भाई, ठंड है ही बहुत आ। तू कोट पा के सुता है कहते मैं आसू नु पूछना, वो कह रहे सी आना उन्हें मेरे। अच्छा इन्हें दही लैंड भी जाना होवे ना कोट पा लेंगे। ऐसी फिल्म ही कसम से। और सेहत भी ठीक है उमर भाई, सीधा के आई हो अजकल एप्लीकेशन नवीद मुंडा ना, कोई पिछे कोई सीन है कुड़ी नाल, प्यार प्यार करता सी, वो काफी ट्राई की, बल्कि मैं भी मेरे ने मेरी भी गल हुई कुड़ी के घर वाले नाल, ना मान रहे कि बरादरी का इशू है ना, तो रिश्ते रुश्ता नहीं हो रहा, तो बड़ी घर बंदे बंदे भी पाए ने, तो वह कह रहे कि मैं ना असं नस के विह कर लें। मैं वैसे सख्त नहीं है बिल्कुल, मैं यार कदम ना चुक बिल्कुल, इस तरह ही है। तो मैं कोशिश कर ला, तो इंतजार कर ला, थोड़ा कुछ नहीं हो जाएगा, अल्लाह खैर करेगा। लेकिन उन्हें जी भाजी कल काम पाता उन्हें कट लिया, कर लिया कुड़ी। चलो तो वो बस वही मसला बने, मैनू फोन कर रहे, मैं यार मैं हम दस नवीद की करा यार, मैं तेन मना भी किया, वही कि मैं दस की करा, अगे उन्हें कुछ नहीं सोचा हो, बस लिया कहते यार मैं कोई, मैं तो अगर की करना कितने जाना है, वो यार मुनीब भाई वो नहीं मैं सोचा, वेखने हम की करना है ये वो, कम शम की कर रहा काम कुम उम्र भाई है उनका, तो है तुम पता, वो थोड़ा स्पेयर पार्ट्स का काम है अपना छोटा मोटा, इन्ना नहीं आप घर का भी होंगे अपना, इस तरह कहना मैं घर नहीं जा सकता, मसला है काम भी बंद करता। हाँ तो काम जाहिर ही कर लो, उन्होंने जब तक सारा सीन क्लीयर नहीं होंगे तो मसला ही रहेगा। तो मैं आगे सोच मैंने कहते यार मैंने थोड़ा रख ला कुछ कुछ सरसा किसे, मैं थोड़ी रिहायश का मैं इशू है। नहीं नहीं मैं तुम्हें पता है उमर भाई मेरा तो घर का जॉइंट फैमिली है, साथ यार कमरे सारी खाली गल नहीं होंगी, गल ए काम गैर कानूनी है ना, या तो तुम कहो कि यार मेरी गल तो सुन लो, मेरी तो सुन लो मुनीब,
ਜਾਂ ਤਾਂ ਤੁਸੀਂ ਕਹੋ ਯਾਰ ਮੇਰਾ ਭਰਾ ਵਾ ਦੋਸਤ ਆ ਉਹਦੇ ਕੋਲ ਜਗ੍ਹਾ ਨਹੀਂ ਹੈ ਰਹਿਣ ਵਾਸਤੇ ਜਾਂ ਤਾਂ ਕੋਈ ਕਿਰਾਇਆ ਨਹੀਂ ਹੈ ਘਰ ਦਾ ਦੇਣ ਵਾਸਤੇ ਅਤੇ ਉਹਦੇ ਦੋ ਚਾਰ ਦਿਨ ਕਢਾ ਦੇ ਕਿ ਬੰਦਾ ਕਹਿ ਦਿੰਦਾ ਯਾਰ ਕਿ ਫੈਮਲੀ ਆ ਕਿ ਮਤਲਬ ਮਜਬੂਰ ਆ ਰੱਖ ਯਾਰ ਉਮਰ ਬਈ ਕਪਲ ਤੁਸੀਂ ਕਹਿ ਦਿੰਦਾ ਫੈਮਲੀ ਹੈ ਉਹਨਾਂ ਦਾ ਕੋਈ ਇਸ਼ੂ ਬਣਿਆ ਨਹੀਂ ਨਾ ਕੱਲ ਨੂੰ ਮਤਲਬ ਕੋਈ ਮਸਲਾ ਬਣ ਜਾਂਦਾ ਕੋਈ ਟਰੇਸੇ ਜਾਂਦੇ ਆ ਤੇ ਮੇਰਾ ਨਹੀਂ ਨਹੀਂ ਨੰਬਰ ਨੁੰਬਰ ਉਹਨਾਂ ਦੇ ਬੰਦ ਕਰਕੇ ਰੱਖਦੇ ਨੇ ਨੰਬਰ ਉਹਨਾਂ ਦੇ ਬੰਦ ਨੇ ਉਮਰ ਬਈ ਮਨੀ ਭਾਈ ਗੱਲ ਉਹ ਨਹੀਂ ਆ ਨੰਬਰਾਂ ਸ਼ਮਰਾਂ ਦੀ ਗੱਲ ਇਹ ਆ ਕਿ ਕੱਲ ਨੂੰ ਅਗਰ ਉਹ ਫੜੇ ਜਾਂਦੇ ਆ ਕਿਉਂਕਿ ਇਹ ਜਿਹੜਾ ਕੇਸ ਹੁੰਦਾ ਨਾ ਇਸ ਤਰ੍ਹਾਂ ਦਾ ਰੌਲਾ ਹੁੰਦਾ ਵਾ ਇਹ ਲੁਕਦਾ ਨਹੀਂ ਆਇਆ ਜਾਂ ਤਾਂ ਹੋਵੇ ਕਿ ਯਾਰ ਦੋ ਚਾਰ ਦਿਨ ਦੇ ਕਢਾ ਦੇ ਮੇਰਾ ਦੋਸਤ ਆ ਇਹਨੂੰ ਆਪਣੇ ਰਲ ਲਾ ਸੋ ਬਿਸਮਿਲ੍ਲਾ ਆਪਣੇ ਲਈ ਮੈਂ ਕਿਤੇ ਹੋਰ ਐਡਜਸਟ ਕਰਵਾ ਦਾਂਗਾ ਕੋਈ ਇਸ਼ੂ ਨਹੀਂ ਯਾਰ ਪਤਾ ਵੈਸੇ ਮੈਂ ਤਾਂ ਇਹੀ ਕਹਾਂਗਾ ਅਮਰ ਭਾਈ ਪਤਾ ਕਰ ਲਓ ਜੋ ਕੀ ਹੁੰਦਾ ਥੋੜ੍ਹੇ ਦਿਨਾਂ ਦੀ ਗੱਲ ਹੈ ਯਾਰ ਯਾਰ ਨਹੀਂ ਨਾ ਨਹੀਂ ਭਾਈ ਪਤਾ ਮੈਂ ਤੁਹਾਨੂੰ ਇਹੀ ਮਸ਼ਵਰਾ ਦਾਂਗਾ ਕਿ ਇਸ ਰੋਲੇ 'ਚ ਨਹੀਂ ਪਈਦਾ ਹੁੰਦਾ ਜਿੱਡਾ ਵੀ ਕੋਈ ਦੋਸਤ ਹੋਵੇ ਨਾ ਉਹਨੂੰ ਅੱਛਾ ਮੇਰੇ ਨਾਲ ਟਾਈਮ ਗੁਜ਼ਰਿਆ ਉਹਨੇ ਕਦੀ ਵੀ ਐਵੇਂ ਦੀ ਹਰਕਤ ਨਹੀਂ ਕੀਤੀ ਹੈ ਪਹਿਲੀ ਵਾਰੀ ਉਹਦੇ ਕੋਲ ਖੱਚ ਵੱਜੀ ਹੈ ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਥੋੜ੍ਹਾ ਜਿਹਾ ਅਗਰ ਔਖਾ ਟਾਈਮ ਕਢਾ ਦਿਓ ਮੈਂ ਜੈਨੂਇਨ ਗੱਲ ਭਰਾ ਲੱਗਦਾ ਤੁਸੀਂ ਮੈਂ ਬੜੀ ਮਤਲਬ ਮੈਨੂੰ ਬੜੀ ਉਮੀਦ ਸੀ ਕਿ ਤੁਸੀਂ ਮੈਨੂੰ ਨਹੀਂ ਜਵਾਬ ਦਿਓਗੇ ਇਸ ਗੱਲ ਤੋਂ ਮਨੀਪ ਉਹ ਤਾਂ ਮਨੀਪ ਭਾਈ ਕੋਈ ਇਸ਼ੂ ਨਹੀਂ ਆਇਆ ਤੁਸੀਂ ਕੋਈ ਹੋਰ ਤੁਹਾਡਾ ਕੋਈ ਦੋਸਤ ਹੈ ਵਾ ਫੈਮਲੀ ਹੈ ਵਾ ਉਹ ਬੰਦਾ ਐਡਜਸਟ ਕਰਵਾ ਦਿੰਦਾ ਗੱਲ ਇਹ ਹੈ ਕਿ ਕੱਲ੍ਹ ਉਹ ਫੜੇ ਜਾਂਦੇ ਆ ਮੈਂ ਯਾਰ ਮੈਂ ਅਮਰ ਭਾਈ ਤੁਹਾਡੇ ਨਾਲ ਹਾਂ ਗੱਲ ਹੈਗੀ ਅਮਰ ਭਾਈ ਥੋੜ੍ਹੇ ਦਿਨਾਂ ਦੀ ਗੱਲ ਹੈ ਵੈਸੇ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਤੁਸੀਂ ਕੋਈ ਚਾਹੋ ਨਾ ਤੁਸੀਂ ਮੇਰੀ ਗੱਲ ਸੁਣੋ ਦੇਖੋ ਨੰਬਰ ਤੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਟ੍ਰੇਸ ਦਾ ਕੋਈ ਸੀਨ ਨਹੀਂ ਹੋਏਗਾ ਇਹ ਹਰ ਚੀਜ਼ ਦਾ ਬੰਦੋਬਸਤ ਮੈਂ ਕਰ ਲਿਆ ਨੰਬਰ ਦੇ ਮੈਂ ਕਿਤੋਂ ਦੂਰੋਂ ਹੀ ਆਫ ਕਰਾਇਆ ਨੇ ਲਾਸਟ ਲੋਕੇਸ਼ਨ ਉਹਨਾਂ ਦੀ ਦੂਰ ਦੀ ਆਏਗੀ ਤੇ ਯਾਰ ਉਹ ਤੁਸੀਂ ਕਿਤੇ ਬਾਹਰ ਫਲੈਟ ਲੈ ਦਿਓ ਕਿਤੇ ਯਾਰ ਉਮਰ ਭਾਈ ਮੈਂ ਕਹਿੰਦਾ ਕਿ ਆਪਣੇ ਬੰਦੇ ਦੇ ਹੋਵੇ ਨਾ ਫਲੈਟ ਤੁਹਾਨੂੰ ਪਤਾ ਪਬਲਿਕ ਜਿਹੜਾ ਹਿਸਾਬ ਕਿਤਾਬ ਹੋਰ ਜਿਹੜਾ ਹੋਰ ਹੁੰਦਾ ਆਪਣਾ ਜਿਹੜਾ ਸੈਪਰੇਟ ਯਾਰ ਚਾਰਜਰ ਦਿੰਦੇ ਉਹ ਤੋਂ ਫੜ ਲੱਗ ਤੇ ਪਿਆ ਹੋਣਾ ਯਾਰ ਕੁਛ ਕਰੋ ਯਾਰ ਉਮਰ ਭਾਈ ਕੁਛ ਕੀ ਕਰੀਏ ਮਨੀਪ ਭਾਈ ਸਮਝ ਨਹੀਂ ਆਉਂਦੀ ਕਿਹੜੀ ਗੱਲ ਤੁਸੀਂ ਕਰਤੀ ਥੋੜੇ ਦਿਨਾਂ ਦੀ ਗੱਲ ਹੈ ਯਾਰ ਮੈਂ ਤਾਂ ਦੱਸ ਤੁਹਾਨੂੰ ਕਿਹਾ ਸੀ ਕਿ ਤੁਸੀਂ ਆਉਣਾ ਤੁਸੀਂ ਕਿਹਾ ਸੀ ਨਾਲ ਮੈਂ ਉਹ ਸਹਿਮਰ ਹੁਣ ਲੈਣ ਮੈਂ ਕਿਹਾ ਯਾਰ ਇਕੱਲੇ ਆਓ ਕਿਉਂਕਿ ਵਾਪਸੀ ਤਾਂ ਤੁਹਾਡੇ ਨਾਲ ਹੀ ਭੇਜਣਾ ਉਹਨਾਂ ਨੂੰ ਮੈਂ ਬਾਹਰ ਹੀ ਗੱਡੀ 'ਚ ਬੈਠੇ ਹੋਏ ਨੇ ਉੱਥੇ ਨਾ ਦੋਵੇਂ ਉਸਤਾਦ ਜੀ ਹੁਣ ਫਿਰ ਕੀ ਕਰਨਾ ਵਾ ਮਹੀਨਾ ਕੋ ਬਸ ਮਸਲਾ ਬੜਾ ਨਾ ਖਰਾਬ ਹੋਇਆ ਹੋਵੇ ਤੁਸੀਂ ਬਤਾਇਆ ਤਾ ਨਾ ਕੋਈ ਲੜਕੀ ਵਾਲੇ ਉਹ ਥੋੜੇ ਸੋ ਬਦਮਾਸ਼ ਬਦਮੋਸ਼ ਦੁਸ਼ਮਣੀ ਆਪਸ ਮੈਂ ਲਾਰਾ ਲਾ ਦੇਵਾਂ ਬਾਅਦ ਚੋਂ ਫਿਰ ਆਪਣੀ ਖਰਾਬ ਹੋਵੇ ਵਿਗੜੇ ਫਾਇਦਾ ਕੋਈ ਨਹੀਂ ਦੋ ਚਾਰ ਦਿਨ ਵਾਸਤੇ ਰੱਖ ਲਵੋ ਨਹੀਂ ਹੋਣਾ ਉਹ ਵੀ ਜਬਰ ਦੀ ਹਰਕਤ ਕਰ ਲਈ ਹੁਣ ਡਰਨ ਡਿਆ ਯਾਰ ਮੈਨੂੰ ਕਿਸੇ ਪੈਰ ਮਾਰ ਦੇਣਾ ਇਹ ਕਰ ਦੇਣਾ ਉਹ ਐਵੇਂ ਦੀ ਗੱਲਾਂ ਹੋ ਗਈਆਂ ਉੱਥੇ ਹਾਂ ਤੇ ਭਾਈ ਉਹਨੇ ਹਰਕਤ ਕਰਤੀ ਹੈ ਤੇ ਤੁਸੀਂ ਤੇ ਨਾ ਹਰਕਤ ਕਰੋ ਹਾਂ ਕਿਸੇ ਗਲਤੀ ਤੇ ਨੀ ਆਇਆ ਉਹ ਜਿੱਡੇ ਮਰਦੀ ਖਤਰਨਾਕ ਯਾਰ ਗਲਤੀ ਉਹ ਜਿੱਡੇ ਵੀ ਪਵਾਨ ਉਹ ਆਪਣੇ ਘਰ ਹੋਣੇ ਸਾਨੂੰ ਕੋਈ ਲੈਣ ਦੇ ਨੀ ਜਦੋਂ ਉਹਨਾਂ ਦੀ ਕੁੜੀ ਸਾਡੇ ਘਰ ਹੋਣੀ ਅਸੀਂ ਗਲਤੀ ਤੇ ਹੋਣਾ ਵਾ ਫਿਰ ਉਹ ਸਾਡੇ ਵਾਸਤੇ ਬਹੁਤ ਵੱਡੇ ਫੰਨੇ ਖਾਵਾਂ ਫਿਰ ਅਸੀਂ ਕੁਛ ਨਹੀਂ ਕਰ ਸਕਦੇ ਮੇਰੀ ਉਹ ਕੁੜੀ ਦੇ ਭਰਾ ਨਾਲ ਵੈਸੇ ਗੱਲ ਹੋਈ ਇੱਕ ਪਹਿਲੇ ਹੋਈ ਗੱਲ ਲੇਕਿਨ ਮੇਰੀ ਤਾਂ ਉਹਨੇ ਨਹੀਂ ਸਮਝੀ ਤੇ ਫਿਰ ਮੈਂ ਉਹਨੂੰ ਬੁਲਾਇਆ ਮੈਂ ਕਿਹਾ ਤੁਸੀਂ ਇੱਕ ਵਾਰੀ ਤੁਸੀਂ ਆਪ ਸਮਝਾ ਕੇ ਵੇਖ ਲਓ ਇਹਨੂੰ ਵੀਡੀਓ ਅਗਰ ਵੀਡੀਓ ਪਸੰਦ ਆਏ ਤੋ ਲਾਈਕ ਕਰੇ ਸ਼ੇਅਰ ਕਰੇ ਕਮੈਂਟਸ ਕਰੇ ਔਰ
हम मुझसे किस टाइप की वीडियो एक्सपेक्ट करते हैं और किस टाइप की वीडियो चाहते हैं बनाना वो भी सजेस्ट करें, तो और चैनल को सब्सक्राइब लाजमी करें. थैंक यू.